हेलो फ्रेंड्स, मेरा नाम है शरण। तो मैं तुहाडा वेलकम करदी अपने चैनल ते जिहदा नाम है इट्स मी शरण। होप तुसीं सारे जने ठीक ठाक होवोगे। तो मैं कहना चाहुंदी हाँ कि जिहड़ी अज दी वीडियो हैगी आ बहुत ज़्यादा इंपॉर्टेंट वीडियो हैगी आ। बिल्कुल छोटू जी वीडियो हैगी आ बट ये बहुत ज़्यादा इंपॉर्टेंट हैगी आ, स्पैशली जे तुसीं बिगनर्स हैगे आ। क्योंकि जदों असीं अपना मेकअप करदे आ जां असीं मेकअप सीखना चाहुंदे आ तां साडे माइंड दे विच सब तो पहली ये गल आउंदी आ कि ब्रशिज, क्योंकि जे साडे कोल ब्रशिज हैगे आ फिर ही जिहड़ा हैगा असीं अपना जिहड़ा मेकअप आ वधिया कर सकदे आ। फिर साडे माइंड दे विच जिहड़ा सैकेंड थॉट आउंदा आ ओह ये हुंदा आ कि किहड़े ब्रश वधिया हैगे आ, किहड़ा ब्रश कित्थे यूज़ किया जाता है, ठीक है ना। क्योंकि जे असीं बिगनर्स आ तां सानूं इस चीज़ का नहीं पता हुंदा हैगा कि ब्रश तां हुंदे आ, मे बी हुंदे आ जां असीं देखे हुंदे आ, बट सानूं पता नहीं हुंदा कि ओह वाला जिहड़ा पर्टिकुलर ब्रश हैगा असीं कित्थे यूज़ करदे आ। सो जे तुहानूं भी ये वाला कन्फ्यूजन हैगा तो ये वाली वीडियो तुहाडे लई हैगी आ। इस वीडियो नूं एंड तक जरूर देखियो। इस वीडियो दे विच मैं तुहानूं दस्सूंगी कि बिगनर्स वास्ते जिहड़े मस्ट हैव, जिहड़े बहुत जरूरी ब्रशिज हैगे आ जे तुसीं मेकअप करना चाहुंदे आ अपने फेस दे उत्ते। ਤੁਸੀਂ ਜਿਹੜੇ ਬ੍ਰਸ਼ਿਸ ਤੁਹਾਨੂੰ ਜ਼ਰੂਰਤ ਪੈਣ ਵਾਲੀ ਹੈਗੀ, ਕਿਉਂਕਿ ਬਹੁਤ ਜ਼ਿਆਦਾ ਬ੍ਰਸ਼ਿਸ ਹੁੰਦੇ ਆ। ਜੇ ਤੁਸੀਂ ਇੱਕ ਮੇਕਅਪ ਆਰਟਿਸਟ ਦੀ ਗੱਲ ਕਰੀ ਜਾਵੇ ਜਾਂ ਇੱਕ ਯੂਟਿਊਬਰ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਜ਼ਿਆਦਾ ਬ੍ਰਸ਼ਿਸ ਸਾਡੇ ਕੋਲ ਹੁੰਦੇ ਆ। ਜਿਸ ਤਰ੍ਹਾਂ ਕਿ ਮੇਰੇ ਕੋਲ ਇੰਨੇ ਵਾਰੇ ਬ੍ਰਸ਼ਿਸ ਜਿਹੜੇ ਹੈਗੇ ਇੱਥੇ ਹੈਗੇ ਆ ਆਈ ਮੇਕਅਪ ਵਾਸਤੇ। ਉਸ ਤੋਂ ਬਹੁਤ ਜ਼ਿਆਦਾ ਹੈਗੇ ਜਿਹੜੇ ਮੇਰੇ ਕੋਲ ਲਾਈਕ ਸਾਈਡ 'ਤੇ ਪਏ ਹੋਏ ਆ, ਜਾਂ ਬੈਕਅਪ ਵਾਸਤੇ ਵੀ ਬ੍ਰਸ਼ਿਸ ਹੁੰਦੇ ਆ। ਬਟ ਇੰਨੇ ਜ਼ਿਆਦਾ ਬ੍ਰਸ਼ਿਸ ਦੀ ਸਾਨੂੰ ਜ਼ਰੂਰਤ ਨਹੀਂ ਪੈਂਦੀ ਹੈਗੀ ਜੇ ਸਿਰਫ ਅਸੀਂ ਆਪਣਾ ਮੇਕਅਪ ਕਰਨਾ ਆ ਜਾਂ ਫਿਰ ਅਸੀਂ ਬਿਗਨਰਸ ਹੈਗੇ ਆ ਅਤੇ ਅਸੀਂ ਮੇਕਅਪ ਸਿੱਖ ਰਹੇ ਹਾਂ। ਸੋ ਜਿਹੜੇ ਬ੍ਰਸ਼ਿਸ ਦੀ ਤੁਹਾਨੂੰ ਜ਼ਰੂਰਤ ਪੈਂਦੀ ਹੈ ਜੇ ਤੁਸੀਂ ਬਿਗਨਰਸ ਹੈਗੇ ਆ ਉਹ ਸਿਰਫ ਇੰਨੇ ਕੁ ਹੈਗੇ ਆ। ਇਹਦੇ ਵਿੱਚ ਫੇਸ ਤੇ ਮੇਕਅਪ, ਫੇਸ ਤੇ ਆਈ ਦੇ ਜਿਹੜੇ ਹੈਗੇ ਆ ਸਾਰੇ ਬ੍ਰਸ਼ਿਸ ਜਿਹੜੇ ਹੈਗੇ ਇੰਨੇ ਕੁ ਬ੍ਰਸ਼ਿਸ ਦੀ ਤੁਹਾਨੂੰ ਜ਼ਰੂਰਤ ਪੈਂਦੀ ਹੈਗੀ ਆ। ਸੋ ਇਹਦੇ ਬਾਰੇ ਮੈਂ ਤੁਹਾਨੂੰ ਦੱਸੂੰਗੀ ਡਿਟੇਲ ਦੇ ਵਿੱਚ ਕਿ ਜਿਹੜੇ ਬ੍ਰਸ਼ਸ ਹੈਗੇ ਆ ਉਹ ਤੁਸੀਂ ਕਿੱਦਾਂ ਕਿੱਥੇ ਯੂਜ਼ ਕਰਨੇ ਆ। ਸੋ ਜੇ ਤੁਸੀਂ ਇਹ ਸਾਰਾ ਜਾਣਨਾ ਚਾਹੁੰਦੇ ਆ ਤਾਂ ਪਲੀਜ਼ ਇਹ ਵਾਲੀ ਜਿਹੜੀ ਵੀਡੀਓ ਹੈਗੀ ਇਹਨੂੰ ਐਂਡ ਤੱਕ ਦੇਖਿਓ। ਚਲੋ ਹੁਣ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਫੇਸ ਬ੍ਰਸ਼ਿਸ ਬਾਰੇ, ਕਿਉਂਕਿ ਫੇਸ ਬ੍ਰਸ਼ਿਸ ਬਹੁਤ ਥੋੜੇ ਹੈਗੇ। ਉਸ ਤੋਂ ਬਾਅਦ ਅਸੀਂ ਕਰਾਂਗੇ ਆਈਜ਼ ਵਾਸਤੇ ਜਿਹੜੇ ਬ੍ਰਸ਼ਿਸ ਚਾਹੀਦੇ ਆ ਤੁਹਾਨੂੰ ਨਾ। ਸਭ ਤੋਂ ਪਹਿਲਾਂ ਜਿਹੜਾ ਬ੍ਰਸ਼ ਹੈਗਾ ਆ ਤੁਸੀਂ ਯੂਜ਼ ਕਰ ਸਕਦੇ ਫਾਊਂਡੇਸ਼ਨ ਵਾਸਤੇ। ਜਦੋਂ ਅਸੀਂ ਆਪਾਂ ਨੂੰ ਬੇਸ ਅਪਲਾਈ ਕਰਦੇ ਹਾਂ ਨਾ ਫਾਊਂਡੇਸ਼ਨ ਵਾਸਤੇ ਇਹ ਵਾਲਾ ਬ੍ਰਸ਼ ਤੁਸੀਂ ਯੂਜ਼ ਕਰ ਸਕਦੇ ਆ। ਬਟ ਜੇ ਤੁਸੀਂ ਇਹ ਨਹੀਂ ਯੂਜ਼ ਕਰਨਾ ਚਾਹੁੰਦੇ ਤਾਂ ਤੁਸੀਂ ਸੇਮ ਜਿਹੜਾ ਹੈਗਾ ਬਿਊਟੀ ਸਪੰਜ ਵੀ ਯੂਜ਼ ਕਰ ਸਕਦੇ ਆ। ਤੁਹਾਨੂੰ ਬਿਊਟੀ ਬਲੈਂਡਰ ਲੈਣ ਦੀ ਜ਼ਰੂਰਤ ਨਹੀਂ ਹੈਗੀ ਕਿਉਂਕਿ ਉਹ ਇੱਕ ਬ੍ਰਾਂਡ ਹੈਗਾ ਆ ਤੇ ਉਹ ਬਹੁਤ ਜ਼ਿਆਦਾ ਐਕਸਪੈਂਸਿਵ ਆ। ਸੋ ਮੈਂ ਤੁਹਾਨੂੰ ਰੈਕਮੈਂਡ ਨਹੀਂ ਕਰੂੰਗੀ। ਤੁਸੀਂ ਬਸ ਇੱਕ ਬਿਊਟੀ ਸਪੰਜ ਜਿਹੜੀ ਵੀ ਤੁਹਾਨੂੰ ਅੱਛੀ ਲੱਗਦੀ, ਅੱਛੀ ਕੁਆਲਿਟੀ ਦੀ, ਸੌਫਟ ਹੋਣੀ ਚਾਹੀਦੀ ਆ। ਕਿਉਂਕਿ ਜਿਹੜੀ ਬਿਊਟੀ ਸਪੰਜ ਹੈਗੀ ਜਦੋਂ ਅਸੀਂ ਯੂਜ਼ ਕਰਨੀ ਆ ਤਾਂ ਇਹਨੂੰ ਡੈਮ ਕਰਕੇ ਪਾਣੀ ਦੇ ਵਿੱਚ ਚੰਗੀ ਤਰੀਕੇ ਨਾਲ ਡੁਬੋ ਕੇ ਉਸ ਤੋਂ ਬਾਅਦ ਸਾਰਾ ਪਾਣੀ ਜਿਹੜਾ ਸਕਵੀਜ਼ ਕਰਕੇ ਉਸ ਤੋਂ ਬਾਅਦ ਹੀ ਅਸੀਂ ਇਹਨੂੰ ਯੂਜ਼ ਕਰ ਸਕਦੇ ਹਾਂ। ਤੇ ਡਰਾਈ ਹੈਗਾ ਤੇ ਜੇ ਤੁਸੀਂ ਇਹਨੂੰ ਵੈਟ ਕਰੋਗੇ ਤਾਂ ਇਹਦਾ ਜਿਹੜਾ ਸਾਈਜ਼ ਆ ਆਲਮੋਸਟ ਡਬਲ ਹੋ ਜਾਊਗਾ ਨਾ, ਡਬਲ ਤੋਂ ਥੋੜਾ ਮੇਬੀ ਘੱਟ ਬਟ ਹੋ ਜਾਊਗਾ। ਜਾਂ ਫਿਰ ਤੁਸੀਂ ਜਿਹੜਾ ਹੈਗਾ ਆ ਇਹ ਵਾਲਾ ਬ੍ਰਸ਼ ਯੂਜ਼ ਕਰ ਸਕਦੇ ਆ ਇੱਦਾਂ ਦਾ। ਤੇ ਇਹ ਵਾਲਾ ਜਿਹੜਾ ਬ੍ਰਸ਼ ਹੈਗਾ ਆ ਮੇਕਅਪ ਰੈਵੋਲੂਸ਼ਨ ਦਾ ਹੈਗਾ ਆ। ਬਟ ਮੈਂ ਇੱਥੇ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਕੋਲ ਜਿੰਨੇ ਵੀ ਬ੍ਰਸ਼ਿਸ ਹੈਗੇ ਆ ਮੈਂ ਜਿਹੜੇ ਤੁਹਾਨੂੰ ਇਸ ਵੇਲੇ ਦਿਖਾ ਰਹੀ ਹਾਂ ਇਹ ਮੇਰੇ ਕੋਲ ਸਾਰੇ ਜਿਹੜੇ ਯੂਜ਼ ਕਰ ਰਹੀ ਹਾਂ ਮੈਂ ਕੋਈ ਵੀ ਬ੍ਰਸ਼ਿਸ ਹੈਗੇ ਆ ਉਹ ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਨੌਨ ਬ੍ਰਾਂਡ ਹੈਗੇ, ਉਹਨਾਂ ਦਾ ਕੋਈ ਬ੍ਰਾਂਡ ਨਹੀਂ ਹੈਗਾ। ਮੈਂ ਅਮਾਜ਼ੋਨ ਤੋਂ ਬਾਏ ਕੀਤੇ ਆ ਬਟ ਸਟਿਲ ਫਿਰ ਵੀ ਮੇਰੇ ਕੋਲ ਕੁਝ ਬ੍ਰਸ਼ਿਸ ਇੱਦਾਂ ਦੇ ਹੈਗੇ ਆ ਜੋ ਇੱਕ ਬ੍ਰਾਂਡ ਹੈਗਾ ਆ ਉਹਦੇ ਮੈਂ ਬਾਏ ਕੀਤੇ ਆ। ਬਟ ਮੈਂ ਤੁਹਾਨੂੰ ਕਹੂੰਗੀ ਕਿ ਅੱਛੀ ਕੁਆਲਿਟੀ ਦੇ ਹੋਣੇ ਚਾਹੀਦੇ ਆ ਤੇ ਇਹ ਨਹੀਂ ਹੈਗਾ ਕਿ ਤੁਸੀਂ ਬ੍ਰਾਂਡ ਦੇ ਪਿੱਛੇ ਜਾਣਾ ਆ, ਸਿਗਮਾ ਦੇ ਬ੍ਰਸ਼ ਲੈਣੇ ਆ, ਮੈਕ ਦੇ ਬ੍ਰਸ਼ਿਸ ਲੈਣੇ ਆ। ਜੇ ਤੁਸੀਂ ਬਿਗਨਰਸ ਹੈਗੇ ਤਾਂ ਤੁਸੀਂ ਨਾਰਮਲ ਜਿਹੜੇ ਹੈਗੇ ਆ ਬ੍ਰਸ਼, ਮੈਂ ਇੱਕ ਦੋ ਜਿਹੜੇ ਹੈਗੇ ਆ ਤੁਸੀਂ ਜਿਹੜੇ ਬ੍ਰਸ਼ ਤੁਸੀਂ ਵੀ ਬਾਏ ਕਰ ਸਕਦੇ। ਇੱਕ ਦੋ ਮੈਂ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂਸ਼ਨ ਕਰ ਦੂੰਗੀ ਅਮਾਜ਼ੋਨ ਤੋਂ ਜਿਨ੍ਹਾਂ ਦੀ ਕੁਆਲਿਟੀ ਅੱਛੀ ਹੈਗੀ ਆ। ਸੋ ਉਸ ਤੋਂ ਬਾਅਦ ਜਦੋਂ ਤੁਸੀਂ ਇੱਕ ਵਾਰੀ ਸਟਾਰਟ ਕਰਦਾ ਮੇਕਅਪ ਕਰਨਾ ਤਾਂ ਤੁਹਾਨੂੰ ਹੌਲੀ ਹੌਲੀ ਆਪ ਹੀ ਪਤਾ ਲੱਗ ਜਾਣਾ ਕਿ ਕਿਹੜੇ ਬ੍ਰਸ਼ਿਸ ਵਧੀਆ ਕਿਹੜੇ ਨਹੀਂ ਹੈਗੇ। ਸੋ ਪਹਿਲਾ ਬ੍ਰਸ਼ ਤਾਂ ਹੋ ਗਿਆ ਫਾਊਂਡੇਸ਼ਨ ਵਾਸਤੇ ਬ੍ਰਸ਼ ਹੋ ਗਿਆ ਜਾਂ ਬਿਊਟੀ ਸਪੰਜ ਹੋ ਗਈ ਨਾ। ਉਸ ਤੋਂ ਬਾਅਦ ਜਿਹੜਾ ਸੈਕਿੰਡ ਹੈਗਾ ਆ ਉਹਦੀ ਅਸੀਂ ਗੱਲ ਕਰਦੇ ਆ ਪਾਊਡਰ ਬ੍ਰਸ਼। ਪਾਊਡਰ ਵਾਸਤੇ ਇਹ ਵਾਲਾ ਜਿਹੜਾ ਹੈਗਾ ਆ ਇਹ ਜਿਹੜਾ ਹੈਗਾ ਆ ਪਫ ਬ੍ਰਸ਼ ਜਿਹੜਾ ਹੁੰਦਾ ਆ ਇਹ ਵਾਲਾ ਤੁਸੀਂ ਪਾਊਡਰ ਵਾਸਤੇ ਯੂਜ਼ ਕਰਦੇ ਆ, ਠੀਕ ਹੈ ਨਾ। ਇਹ ਵਾਲਾ ਨੌਨ ਬ੍ਰਾਂਡ ਹੈਗਾ, ਮੇਰੇ ਕੋਲ ਕੋਈ ਵੀ ਬ੍ਰਾਂਡ ਨਹੀਂ ਹੈਗਾ ਇਹਦਾ। ਮੈਂ ਅਮਾਜ਼ੋਨ ਤੋਂ ਬਾਏ ਕੀਤਾ ਹੈ ਤੇ ਇਹਨੂੰ ਕੀਤੇ ਨੂੰ ਵੀ ਬਹੁਤ ਆਈ ਥਿੰਕ 3-4 ਸਾਲ ਹੋ ਗਏ ਬਟ ਇਹਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੈਗੀ। ਮੈਂ ਕੋਸ਼ਿਸ਼ ਕਰੂੰਗੀ ਕਿ ਇਹਦਾ ਜਿਹੜਾ ਲਿੰਕ ਹੈਗਾ ਆ ਉਹ ਮੈਨੂੰ ਮਿਲ ਜਾਵੇ ਤਾਂ ਮੈਂ ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ। ਇਹ ਵਾਲਾ ਬ੍ਰਸ਼ ਹੈਗਾ ਬਟ ਜੇ ਤੁਸੀਂ ਇਹ ਨਹੀਂ ਯੂਜ਼ ਕਰਨਾ ਚਾਹੁੰਦੇ ਪਾਊਡਰ ਵਾਸਤੇ ਤਾਂ ਤੁਸੀਂ ਜਿਹੜਾ ਹੈਗਾ ਪਫ ਵੀ ਯੂਜ਼ ਕਰ ਸਕਦੇ ਆ। ਇਹ ਵੀ ਬਹੁਤ ਅੱਛਾ ਹੁੰਦਾ ਆ। ਇਹਦੇ ਨਾਲ ਵੀ ਜਿਹੜਾ ਹੈਗਾ ਤੁਹਾਡਾ ਜਿਹੜਾ ਮੇਕਅਪ ਆ ਜਾਂ ਤੁਹਾਡਾ ਜਿਹੜਾ ਇਹ ਪਾਊਡਰ ਆ ਉਹ ਵਧੀਆ ਲੱਗਦਾ ਆ। ਸੋ ਤੁਸੀਂ ਇਹ ਲੈ ਸਕਦੇ ਆ ਜਾਂ ਤੁਸੀਂ ਇਹ ਵਾਲਾ ਬ੍ਰਸ਼ ਲੈ ਸਕਦੇ ਆ। ਇਹ ਮਸਟ ਹੈਵ ਬ੍ਰਸ਼ਿਸ ਹੈਗੇ ਆ। ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਬਲਸ਼ ਦੀ, ਇਹ ਬ੍ਰਸ਼ ਜਿਹੜਾ ਹੈਗਾ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਆ ਕਿ ਇਹਦੇ ਨਾਲ ਅਸੀਂ ਜਿਹੜਾ ਆਪਣਾ ਬਲਸ਼ ਆ ਉਹ ਅਪਲਾਈ ਕਰਦੇ ਆ। ਸੋ ਇਹ ਵਾਲਾ ਜਿਹੜਾ ਮੇਰੇ ਕੋਲ ਹੈਗਾ ਆ ਰੀਅਲ ਟੈਕਨੀਕ ਦਾ ਹੈਗਾ ਆ ਬਟ ਮੇਰੇ ਕੋਲ ਨੌਨ ਬ੍ਰਾਂਡ ਵੀ ਹੈਗੇ ਆ ਬਟ ਇਹਦੀ ਕੁਆਲਿਟੀ ਜਿਹੜੀ ਹੈਗੀ ਮੈਨੂੰ ਬਹੁਤ ਵਧੀਆ ਲੱਗਦੀ ਆ। ਸੋ ਮੈਂ ਇਹ ਪ੍ਰੇਫਰ ਕਰਦੀ ਆ ਹਮੇਸ਼ਾ। ਬਟ ਤੁਸੀਂ ਕੋਈ ਵੀ ਜਿਹੜਾ ਹੈਗਾ ਆ ਡੈਂਸ ਬ੍ਰਸ਼ ਹੋਵੇ ਥੋੜਾ ਜਿਹਾ ਤੇ ਇਹ ਵਾਲਾ ਤੁਸੀਂ ਜਿਹੜਾ ਹੈਗਾ ਆ
यूज़ कर सकते हैं एज अ ब्लश अप्लाई करने लिए। ठीक है जी। उस तो बाद गल करते हैं जेड़ा मैनू वधिया लगता कंटोर करने लिए ब्रश। ठीक है ना, ये वाला जेड़ा हैगा कंटोरिंग ब्रश हैगा आ, ते ये वाला भी मैं अमेजोन तो बाय किया सी, ते ये बहुत वधिया हैगा, मस्ट हैव हैगा आ। ते इहदे नाल जेड़ी कंटोरिंग करनी है बहुत ज़्यादा ईजी हो जाती है। तो मैं थोड़े टाइम तो ये परचेज़ किया, बट मैनू डेफिनेटली मैनू बहुत ज़्यादा पसंद आया आ। सो मैं जी कंटोरिंग हैगी आ ये नाल ही करदी हाँ। क्रीम कंटोरिंग वास्ते तुसी अगेन तुसी स्पंज यूज़ कर सकते, बट जो तुसी पाउडर कंटोर करते तो तुसी ये वाला ब्रश यूज़ करो, ये रिजल्ट बहुत वधिया हैगे आ। सो उस तो बाद जेड़ा हैगा फैन ब्रश, ये मस्ट हैव नहीं कह सकते, इस तो बिना भी तुहाडा काम चल सकदा, तुसी होर किसी ब्रश दे नाल भी यूज़ कर सकते हैं। ये अपना जेड़ा हैगा आ हाईलाइटर अप्लाई कर सकते, बट मैनू ये वाला बहुत पसंद है। ये भी एक नॉन ब्रांड हैगा आ, ये मैं एक पैकेज दे विच ही ले सीगे, इहदे नाल होर भी थोड़े ब्रशिज सीगे, बट ये दोनों जेड़े ब्रश आ मैनू बहुत वधिया लगे, इन्हां दी क्वालिटी बहुत वधिया आ। जेड़े इहदे विच पैकेजिंग विच होर ब्रश आ उन्हां दी क्वालिटी इन्नी वधिया नहीं सी, बट ये दोनों बहुत वधिया सीगे। सो ये वाला जेड़ा हैगा इहदे नाल मैं अपना जेड़ा हाईलाइटर आ वो अप्लाई करदी हुंदी आ, बट ये जे तुहाडे कोल ना भी होवे तां चल सकदा आ। उस तो बाद लास्ट जेड़ा ब्रश हैगा आ वो हैगा ये वाला छोटा या कंसीलर ब्रश कह सकते हैं इनू। इन्ना तुसी जो अपना कंसीलर अप्लाई करते अप्लाई भी कर सकते हैं कंसीलर, तो उस तो बाद जो तुसी अपना बेकिंग करनी आ तुसी उहदे वास्ते भी ये वाला जेड़ा ब्रश हैगा यूज़ कर सकते। ये भी रियल टेक्निक दा हैगा आ, तो ये वाला भी मैंने बहुत पसंद है। इत्थे एक्चुअली ये उत्ते लिखा कंटोर ब्रश, तुसी इहदे नाल कंटोरिंग भी अपनी कर सकते, बट मैनू ये कंटोरिंग वास्ते इन्ना ज़्यादा अच्छा नहीं लगता हैगा। इहदे नाल मैनू हुंदा जदों मैं अपना जिहड़ा हैगा बेकिंग करनी हुंदी आ उहदे वास्ते ज़्यादा वधिया लगदा है, जां जदों मैं अपना कंसीलर अप्लाई करदी हां तो उहदे वास्ते मैनू वधिया लगदा है। ठीक है जी। तो ये सीगे ब्रशिज जिहड़े असीं फेस वास्ते यूज़ कर सकते हैं। हुण गल करते हैं असीं मेकअप ब्रशिज जिहड़े आईज वास्ते यूज़ करीदे हैं ना, आई मेकअप वास्ते जिहड़े मेकअप ब्रशिज यूज़ करते हैं उन्हां बारे गल करते हैं। तो उस लाइन दे विच जिहड़ा सब तो पहला ब्रश जिहड़ा मस्ट हैव हैगा आ वो एक हैगा एंगल्ड ब्रश। ठीक है ना, ये जिहड़ा एंगल्ड ब्रश हैगा ये साडे लई दो तरह काम कर सकदा, दो तो भी ज़्यादा तरह काम कर सकदा। तो मैं तुहानूं दसदी हां, सब तो पहला तो तुसीं अपने आईब्रो जिहड़े हैगे इहदे नाल फिल कर सकदे, जिहड़ा भी तुसीं प्रोडक्ट आईब्रो वास्ते लैंदे हो उहदे नाल भी ब्रश हुंदा आ, ऑलमोस्ट हमेशा हुंदा आ, बट जे नहीं हैगा तो ये वाला जिहड़ा ब्रश हैगा तुहाडा मस्ट हैव हैगा आ। उस तो बाद तुसी सेम ब्रश दे नाल तुसी अपना जिहड़ा आईलाइनर आ वो भी अप्लाई कर सकते हैं। तो जे तुहानूं ये कन्वीनियंट लगदा, मैनू ये प्रेफर करदी हां मैं आईलाइनर अप्लाई करना, अदरवाइज जिद्दां हैगा ये वाला ब्रश भी जिहड़ा तुसी यूज़ कर सकते हैं आईलाइनर अप्लाई करन दे। इहदे नाल तुसी कोई भी जैल आईलाइनर जिहड़ा हैगा वो अप्लाई कर सकते, तो ओहदी जिहड़ा मतलब तुसी जिहड़ा विंग बनाउणा है वो भी बहुत अच्छा बनूगा। तो ये वाला जिहड़ा हैगा मस्ट हैव हैगा, ये भी मैं अगेन अमेजोन तो बाय किया सीगा। तो ये वाला एक रैंडमली अमेजोन तो बाय किया है, बट एक रैंडम ब्रांड हैगा या कोई ब्रांड नहीं हैगा ओहदा हैगा। तो ये वाले जिहड़े ब्रश हैगे आ तुहानूं मस्ट हैव हैगे आ। ये वाले नाल जे तुहाडे कोल ये वाला हैगा आ तो तुहानूं जे तुसी यूज़ कर सकते तो तुहानूं ये वाला लैण की जरूरत नहीं हैगी। इहदे नाल तुसी जिहड़ा अपना हैगा आ आईब्रो भी फिल कर सकते हो, तो उस तो बाद तुसी जिहड़ा हैगा आईलाइनर भी अप्लाई कर सकते हैं। ओके जी, ये वाले जिहड़े हैगे आ आईलाइनर वास्ते ब्रश कह सकते हैं। उस तो बाद जे गल कीती जावे जिहड़ा ब्रश मस्ट हैव हैगा आ वो हैगा आ ये वाला जिहड़ा हैगा बिग फ्लफी ब्लेंडिंग ब्रश। ये वाला जिहड़ा ब्रश आ मस्ट हैव हैगा, तुसी किसी तरह की भी लुक क्रिएट करनी होवे ये ब्रश तुहाडे कोल जरूर होना चाहिए। जिस तरह तुसी देख सकते हैं कि एक फ्लैट जिस तरह कह लो फ्लफी जिहा ब्रश हैगा आ, तो ये नाल तुसी अपना जिहड़ा कोई भी मेकअप हैगा आ वो तुसी जिहड़ा ब्लेंड कर सकते हैं। ये ब्लैंडिंग ब्रश इनू कहते हैं। तो जिहड़ा मेरे कोल हैगा आ ये मॉर्फी दा, मेरे कोल इकलौता मॉर्फी दा ब्रश हैगा, मेरे कोल कोई भी ब्रश मॉर्फी दे ब्रांड दा नहीं हैगा। ये वाला फर्स्ट हैगा क्योंकि मैं एक रिसेंटली परचेज़ किया सीगा मॉर्फी तो। सो ये वाला जिहड़ा उन्होंने एज अ गिफ्ट भेजिया सी मैनू। सो ये वाला जिहड़ा हैगा आ वधिया हैगा आ, ते बट सेम इसे क्वालिटी दे विच तुहानूं अमेजोन तो भी मिल जूगा, बट ये जिहड़ा हैगा बहुत ज़्यादा चीप आ। इहदे नालों ये आई थिंक 8 के 10 यूरो दा हैगा आ, आई थिंक, मैनू पक्का नहीं पता है क्योंकि मैं बाय नहीं किया हैगा। बट ये वाला जिहड़ा हैगा तुहानूं 10 या 15 यूरो दे विच तुहानूं पूरी जिहड़ी हैगी है कंप्लीट किट मिल जूगी। ठीक है ना, उहदे विच कई ब्रशिज हैगे तुहानूं जिहड़े यूज़ कर सकते हैं, कई नहीं कर सकते, बट फिर भी काफ़ी हैगे ब्रशिज। सो इन्हां दी क्वालिटी वाइज गल कीती जावे तो दोनों सेम क्वालिटी दे हैगे आ, मैनू बिल्कुल भी डिफरेंस नहीं लग रहा हैगा कि वो मॉर्फी दा हैगा एडा कह लो नोन ब्रांड हैगा आ, ते जे ये वाला जिहड़ा हैगा अननोन ब्रांड हैगा आ, कोई फर्क नहीं हैगा, बहुत वधिया हैगे आ। बट ये वाले जिहड़े ब्रश हैगे मस्ट हैगा तुहाडे कोल होना ही चाहिए है। इहदे नाल तुसी ब्लेंड कर सकते अपना कोई भी शैडो तुसी अप्लाई किया होवे। ओके जी, उस तो बाद गल करते हैं सैकेंड ब्रश।
ਸੇਮ ਉਹਦਾ ਹੀ ਛੋਟਾ ਭਰਾ ਕਹਿ ਸਕਦੇ ਆ। ਤੇ ਇਹ ਜਿਹੜਾ ਹੈਗਾ ਆ ਸਮੋਲ ਬਲੈਂਡਿੰਗ ਬ੍ਰਸ਼ ਹੈਗਾ ਆ, ਇਹਦੇ ਨਾਲ ਤੁਸੀਂ ਆਪਣੇ ਆਊਟਰ ਕਾਰਨਰ ਦੇ ਵਿੱਚ ਸ਼ੈਡੋ ਅਪਲਾਈ ਕਰ ਸਕਦੇ ਆ, ਠੀਕ ਹੈ ਨਾ। ਤੇ ਇਹ ਵਾਲਾ ਜਿਹੜਾ ਹੈਗਾ ਮੇਰੇ ਕੋਲ ਬ੍ਰਾਂਡ ਹੈਗਾ ਸੇਫੋਰਾ ਦਾ ਹੈਗਾ ਆ। ਕ੍ਰੀਜ਼ ਦੇ ਵਿੱਚ ਆਪਾਂ ਅਪਲਾਈ ਕਰਨਾ ਹੋਵੇ ਤੇ ਇਹਦੇ ਨਾਲ ਮਸਟ, ਇਹ ਵਾਲਾ ਵੀ ਬਹੁਤ ਵਧੀਆ ਹੈਗਾ ਆ। ਤੇ ਉਹਦਾ ਹੀ ਜਿੱਦਾਂ ਕੱਲ ਛੋਟੂ ਭਰਾ ਹੈਗਾ ਉਹ ਥੋੜਾ ਵੱਡਾ ਹੈ ਤੇ ਥੋੜਾ ਛੋਟਾ ਹੈਗਾ ਆ। ਇਹ ਦੋਨੇ ਬ੍ਰਸ਼ਿਸ ਜਿਹੜੇ ਹੈਗੇ ਮਸਟ ਹੈਵ ਹੈਗੇ, ਇਹਨਾਂ ਨੂੰ ਕ੍ਰੀਜ਼ ਬ੍ਰਸ਼ਿਸ ਕਹਿ ਜਾਂਦੇ ਆ ਜਾਂ ਬਲੈਂਡਿੰਗ ਬ੍ਰਸ਼। ਇਹ ਵਾਲਾ ਬਲੈਂਡਿੰਗ ਬ੍ਰਸ਼ ਆ ਤੇ ਇਹ ਜਿਹਦਾ ਅਪਲਾਈ ਕਰਨ ਵਾਸਤੇ ਨਾ ਇਹਦੇ ਨਾਲ ਅਪਲਾਈ ਕਰੋ, ਇੱਥੇ ਸਾਈਡ ਦੇ ਉੱਤੇ ਕਰੋ, ਕ੍ਰੀਜ਼ ਦੇ ਵਿੱਚ ਅਪਲਾਈ ਕਰੋ, ਉਸ ਤੋਂ ਬਾਅਦ ਇਹਦੇ ਨਾਲ ਬਲੈਂਡ ਕਰੋ। ਓਕੇ ਜੀ। ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਜਿਹੜੇ ਅਸੀਂ ਹੈਗੇ ਆ ਲਿਡ ਦੇ ਉੱਤੇ ਜਿਹੜਾ ਆਪਾਂ ਸ਼ੈਡੋ ਅਪਲਾਈ ਕਰਦੇ ਉਹਦੇ ਵਾਸਤੇ ਚਾਹੀਦਾ ਹੁੰਦਾ ਸਾਨੂੰ ਫਲੈਟ ਬ੍ਰਸ਼, ਠੀਕ ਆ ਨਾ। ਇਹ ਵਾਲਾ ਵੀ ਮਸਟ ਹੈਵ ਹੈਗਾ ਆ, ਫਲੈਟ ਬ੍ਰਸ਼ ਆ। ਤੇ ਇਹ ਮੇਰੇ ਕੋਲ ਦੋ ਹੈਗੇ ਆ, ਇੱਕ ਇਹ ਵਾਲਾ ਦੋਨੇ ਹੀ ਨੌਨ ਬ੍ਰਾਂਡ ਹੈਗੇ, ਦੋਨੇ ਮੈਂ ਅਮਾਜ਼ੋਨ ਤੋਂ ਬਾਏ ਕੀਤੇ ਹੋਏ ਆ। ਦੋਨੇ ਹੀ ਹੈਗੇ ਆ, ਤੁਸੀਂ ਆਪਣੇ ਜਿਹੜਾ ਸ਼ੈਡੋ ਆਪਣੇ ਉੱਤੇ ਆਈਲੈਟ ਦੇ ਉੱਤੇ ਅਪਲਾਈ ਕਰਨਾ ਉਹਦੇ ਵਾਸਤੇ ਯੂਜ਼ ਕਰ ਸਕਦੇ ਆ। ਤੇ ਇਹ ਵਾਲੇ ਜਿਹੜੇ ਹੈਗੇ ਪਰਫੈਕਟਲੀ ਬ੍ਰਸ਼ ਮਤਲਬ ਵਰਕ ਕਰਦੇ ਆ ਤੁਸੀਂ ਜਦੋਂ ਆਪਣਾ ਸ਼ੈਡੋ ਕੋਈ ਵੀ ਅਪਲਾਈ ਕਰਦੇ ਆ। ਉਸ ਤੋਂ ਬਾਅਦ ਜਿਹੜੇ ਹੈਗੇ ਗਲਿਟਰ ਜਾਂ ਸ਼ਿਮਰਸ ਅਪਲਾਈ ਕਰਨ ਦੇ ਲਈ ਤੁਸੀਂ ਆਪਣੀ ਫਿੰਗਰ ਵੀ ਯੂਜ਼ ਕਰ ਸਕਦੇ ਆ। ਤੇ ਫਿੰਗਰ ਜੇ ਤੁਸੀਂ ਨਹੀਂ ਯੂਜ਼ ਕਰਨੇ ਸਕਦੇ ਤਾਂ ਇਹ ਵਾਲਾ ਜਿਹੜਾ ਹੈਗਾ ਆ ਸਪੰਜ ਵਾਲਾ ਜਿਹੜੇ ਬ੍ਰਸ਼ ਹੁੰਦੇ ਆ ਇਹ ਵਾਲਾ ਯੂਜ਼ ਕਰ ਸਕਦੇ ਆ। ਬਟ ਇਹ ਜੇ ਤੁਹਾਡੇ ਕੋਲ ਨਹੀਂ ਵੀ ਹੈਗਾ ਤਾਂ ਕੋਈ ਗੱਲ ਨਹੀਂ, ਕਿਉਂਕਿ ਤੁਸੀਂ ਸੇਮ ਆਪਣੀ ਫਿੰਗਰ ਦੇ ਨਾਲ ਵੀ ਅਪਲਾਈ ਕਰ ਸਕਦੇ ਆ ਤੇ ਪਰਫੈਕਟ ਰਿਜ਼ਲਟ ਆਊਗੇ, ਕੋਈ ਜ਼ਰੂਰਤ ਨਹੀਂ ਹੈਗੀ ਇਹ ਵਾਲਾ ਬ੍ਰਸ਼ ਹੋਣ ਦੀ। ਸੋ ਜਿਹੜਾ ਇਹ ਵਾਲਾ ਬ੍ਰਸ਼ ਹੈਗਾ ਆ ਇਹ ਬੇਸ ਵਾਸਤੇ ਹੈਗਾ ਆ, ਸ਼ੈਡੋ ਦਾ ਬੇਸ ਅਪਲਾਈ ਕਰਨ ਦੇ ਲਈ। ਜਿਸ ਤਰ੍ਹਾਂ ਕਿ ਆਪਾਂ ਜਦੋਂ ਬੇਸ ਅਪਲਾਈ ਕਰਦੇ ਆ, ਕੰਸੀਲਰ ਅਪਲਾਈ ਕਰਦੇ ਆ ਜਾਂ ਕੁਝ ਵੀ ਅਪਲਾਈ ਕਰਦੇ ਤੁਸੀਂ ਇਹਦੇ ਨਾਲ ਕਰ ਸਕਦੇ ਆ। ਇਹ ਕਹਿ ਸਕਦੇ ਆ ਕਿ ਫਲੈਟ ਫਲਫੀ ਬ੍ਰਸ਼ ਆ, ਫਲਫੀ ਹੀ ਹੈਗਾ ਆ ਬਟ ਇੱਥੋਂ ਥੋੜਾ ਜਿਹਾ ਫਲੈਟ ਹੈਗਾ ਆ, ਬਹੁਤ ਜ਼ਿਆਦਾ ਰਾਊਂਡ ਨਹੀਂ ਹੈਗਾ, ਠੀਕ ਹੈ ਨਾ। ਇਹ ਵਾਲਾ ਜਿਹੜਾ ਹੈਗਾ ਰੀਅਲ ਟੈਕਨੀਕ ਦਾ ਹੈਗਾ ਆ। ਉਸ ਤੋਂ ਬਾਅਦ ਇਹ ਵਾਲਾ ਬ੍ਰਸ਼ ਤੁਹਾਡੇ ਕੋਲ ਹੈਗਾ ਆ ਤਾਂ ਵੀ ਠੀਕ ਆ, ਸਪੂਲੀ ਬ੍ਰਸ਼। ਬਟ ਅਦਰਵਾਈਜ਼ ਤੁਸੀਂ ਕੋਈ ਵੀ ਆਪਣੇ 올ਡ ਮਸਕਾਰੇ ਨੂੰ ਵੀ ਉਹਦਾ ਚੰਗੀ ਤਰ੍ਹਾਂ ਮਸਕਾਰਾ ਉਤਾਰ ਕੇ ਬ੍ਰਸ਼ ਦਾ ਤੇ ਉਹ ਵੀ ਯੂਜ਼ ਕਰ ਸਕਦੇ ਆ। ਇਹਦੇ ਨਾਲ ਤੁਸੀਂ ਆਪਣਾ ਜਿਹੜਾ ਹੈਗਾ ਆ ਆਈਬ੍ਰੋ ਜਿਹੜੇ ਹੈਗੇ ਇਹਨਾਂ ਨੂੰ ਕਲੀਨ ਕਰਨ ਵਾਸਤੇ ਯੂਜ਼ ਕੀਤਾ ਜਾਂਦਾ ਆ। ਮਸਟ ਹੈਵ ਕਹਿ ਸਕਦੇ ਆ, ਜਾਂ ਤੁਸੀਂ ਜੇ ਤੁਹਾਡੇ ਕੋਲ ਨਹੀਂ ਵੀ ਹੈਗਾ ਤਾਂ ਚੱਲ ਸਕਦਾ ਕੰਮ, ਤੁਸੀਂ ਆਪਣੇ ਮਸਕਾਰੇ ਦਾ ਜਿਹੜਾ ਹੈਗਾ ਆ ਉਹਨੂੰ ਯੂਜ਼ ਕਰ ਸਕਦੇ ਉਹਨੂੰ ਕਲੀਨ ਕਰਕੇ ਕਿਸੇ 올ਡ ਮਸਕਾਰੇ ਦਾ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਇਹ ਛੋਟੂ ਜੇ ਟਾਈਨੀ ਜੇ ਡਿਟੇਲ ਬ੍ਰਸ਼ ਦੀ। ਤੇ ਇਹ ਵਾਲਾ ਜਿਹੜਾ ਬ੍ਰਸ਼ ਹੈਗਾ ਆ ਇਹ ਤੁਸੀਂ ਕੋਈ ਵੀ ਡਿਫਾਈਨ ਕਰਨਾ ਹੋਵੇ, ਜਿੱਦਾਂ ਤੁਸੀਂ ਆਪਣੇ ਕੱਟ ਕ੍ਰੀਜ਼ ਕਰਨੀ ਹੋਵੇ, ਜਿਸ ਤਰ੍ਹਾਂ ਕਿ ਅਸੀਂ ਅਗਲੀਆਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਤੁਸੀਂ ਆਪਣਾ ਜਿਹੜੀ ਕੱਟ ਕ੍ਰੀਜ਼ ਵਾਲਾ ਜਿਹੜਾ ਮੇਕਅਪ ਹੈਗਾ ਕਿੱਦਾਂ ਕਰ ਸਕਦੇ ਆ। ਆਈ ਮੇਕਅਪ ਮੈਂ ਜਦੋਂ ਦੱਸੂਗੀ ਉਹਦੇ ਵਿੱਚ ਗੱਲ ਕਰਾਂਗੇ। ਤੇ ਇਹ ਵਾਲਾ ਜਿਹੜਾ ਹੈਗਾ ਮਸਟ ਹੈਵ ਹੈਗਾ, ਤੁਸੀਂ ਇਹਦੇ ਨਾਲ ਆਪਣੀਆਂ ਕ੍ਰੀਜ਼ ਜਿਹੜੀਆਂ ਹੈਗੀਆਂ ਉਹ ਕੱਟ ਸਕਦੇ ਆ, ਜਾਂ ਕੋਈ ਵੀ ਡਿਟੇਲ ਦੇ ਵਿੱਚ ਕੰਮ ਕਰਨਾ ਹੋਵੇ ਉਹ ਤੁਸੀਂ ਇਹ ਵਾਲੇ ਬ੍ਰਸ਼ ਨਾਲ ਕਰ ਸਕਦੇ। ਬਿਲਕੁਲ ਛੋਟੂ ਜਿਹਾ ਬ੍ਰਸ਼ ਹੈਗਾ ਆ, ਇਹ ਵੀ ਮਸਟ ਹੈਵ ਹੈਗਾ ਤੁਹਾਡੇ ਕੋਲ ਨਾ। ਉਸ ਤੋਂ ਬਾਅਦ ਮੈਂ ਗੱਲ ਕਰਦੀ ਹਾਂ ਇੱਕ ਅਗੇਨ ਡਿਟੇਲ ਬ੍ਰਸ਼ ਦੀ, ਬਿਲਕੁਲ ਛੋਟੂ ਜਿਹਾ ਡਿਟੇਲ ਬ੍ਰਸ਼ ਹੈ, ਇਹਨੂੰ ਪੈਨਸਿਲ ਬ੍ਰਸ਼ ਵੀ ਕਹਿ ਦਿੰਦੇ ਆਪਾਂ। ਇਹ ਵਾਲਾ ਜਿਹੜਾ ਹੈਗਾ ਇਹ ਵੀ ਮਸਟ ਹੈਵ ਹੈਗਾ ਆ। ਇਹਦੇ ਨਾਲ ਅਸੀਂ ਜਿਹੜਾ ਹੈਗਾ ਆਪਣੇ ਲੋਅਰ ਲੈਸ਼ ਲਾਈਨ ਦੇ ਉੱਤੇ ਜਦੋਂ ਅਸੀਂ ਸ਼ੈਡੋ ਅਪਲਾਈ ਕਰਦੇ ਹਾਂ ਜਾਂ ਅਸੀਂ ਆਈਲਾਈਨਰ ਅਪਲਾਈ ਕਰਨ ਤੋਂ ਬਾਅਦ ਉਹਨੂੰ ਸਮੱਜ ਕਰਦੇ ਹਾਂ, ਉਹਦੇ ਲਈ ਅਸੀਂ ਯੂਜ਼ ਕਰੀਦਾ ਆ। ਤੇ ਟਾਈਨੀ ਜਿਹਾ ਹੈਗਾ ਆ ਤੇ ਇਹ ਵੀ ਤੁਹਾਡੇ ਕੋਲ ਜ਼ਰੂਰ ਹੋਣਾ ਚਾਹੀਦਾ। ਦੈਟਸ ਇਟ। ਇਹਦੇ ਨਾਲ ਹੀ ਜਿਹੜੇ ਮਸਟ ਹੈਵ ਜਿਹੜੇ ਬ੍ਰਸ਼ਿਸ ਹੈਗੇ ਆ ਉਹ ਕੰਪਲੀਟ ਹੁੰਦੀ ਹੈ ਵੀਡੀਓ ਦੇ ਵਿੱਚ। ਮੈਂ ਹੁਣ ਤੁਹਾਨੂੰ ਦੱਸਦੀ, ਮੈਂ ਉਹਦੇ ਵਿੱਚ ਇਹ ਵਾਲਾ ਕੱਢ ਦਿੰਦੀ ਕਿਉਂਕਿ ਮਸਟ ਹੈਵ ਨਹੀਂ ਹੈਗਾ, ਜੇ ਤੁਹਾਡੇ ਕੋਲ ਨਹੀਂ ਵੀ ਹੈਗਾ ਤਾਂ ਚੱਲ ਸਕਦਾ, ਠੀਕ ਹੈ ਜੀ। ਤੇ ਆਹ ਵਾਲੇ ਜਿਹੜੇ 5 ਬ੍ਰਸ਼ਿਸ ਹੈਗੇ ਆ ਤੁਹਾਡੇ ਕੋਲ ਮਸਟ ਹੈਵ ਹੈਗੇ ਆ ਜੇ ਤੁਸੀਂ ਬੇਸ ਮੇਕਅਪ ਕਰਨਾ ਹੈ, ਠੀਕ ਹੈ ਨਾ। ਬੇਸ ਮੇਕਅਪ ਵਾਸਤੇ ਆਹ ਵਾਲੇ ਤੁਹਾਡੇ ਕੋਲ ਬ੍ਰਸ਼ਿਸ ਜਿਹੜੇ ਜ਼ਰੂਰ ਹੋਣੇ ਚਾਹੀਦੇ ਆ, ਆਹ 5 ਬ੍ਰਸ਼ਿਸ, ਠੀਕ ਆ ਨਾ। ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਆਈ ਬ੍ਰਸ਼ਿਸ ਦੀ, ਇੱਕ ਬ੍ਰਸ਼ ਇਹ ਵਾਲਾ ਜਿਹੜਾ ਤੁਹਾਡੇ ਕੋਲ ਜੇ ਨਹੀਂ ਵੀ ਹੈਗਾ ਤਾਂ ਚੱਲ ਸਕਦਾ ਕੰਮ, ਠੀਕ ਹੈ ਨਾ। ਤੇ ਇਹਨੂੰ ਮੈਂ ਮਸਟ ਹੈਵ ਦੇ ਵਿੱਚ ਨਹੀਂ ਪਾਉਂਦੀ। ਉਸ ਤੋਂ ਬਾਅਦ ਤੇ ਜਿਹੜਾ ਆਈਲਾਈਨਰ ਬ੍ਰਸ਼ ਆ ਇਹਨੂੰ ਵੀ ਮਸਟ ਹੈਵ ਦੇ ਵਿੱਚ ਨਹੀਂ ਪਾਉਂਦੀ, ਕਿਉਂਕਿ ਜੇ ਤੁਹਾਡੇ ਕੋਲ ਦੂਸਰਾ ਹੈਗਾ ਐਂਗਲਡ ਬ੍ਰਸ਼ ਤੁਸੀਂ ਉਹਦੇ ਨਾਲ ਵੀ ਆਈਲਾਈਨਰ ਅਪਲਾਈ ਕਰ ਸਕਦੇ, ਠੀਕ ਹੈ ਜੀ। ਉਸ ਤੋਂ ਬਾਅਦ ਰਹਿ ਜਾਂਦੇ ਆ 1 2 3 4 5 6 7 8 9 10 ਓਕੇ ਜੀ। ਉਸ ਤੋਂ ਬਾਅਦ ਜਿਹੜੇ ਆਹ ਵਾਲੇ 10 ਬ੍ਰਸ਼ਿਸ ਹੈਗੇ ਆ ਮਸਟ ਹੈਵ ਹੈਗੇ ਆ, ਤੁਹਾਡੇ ਕੋਲ ਹੋਣੇ ਹੀ ਚਾਹੀਦੇ ਆ। ਫਿਰ ਹੀ ਜਿਹੜਾ ਤੁਸੀਂ ਕੋਈ ਵੀ ਆਪਣੀ ਆਈ ਮੇਕਅਪ ਆ ਆਈ ਲੁੱਕ ਹੈਗੀ ਆ ਉਹਨੂੰ ਕ੍ਰੀਏਟ ਕਰ ਸਕਦੇ। ਜੇ ਤੁਹਾਡੇ ਕੋਲ ਨਹੀਂ ਹੋਣਗੇ ਇਹ ਤਾਂ ਫਿਰ ਕੰਮ ਨਹੀਂ ਬਣੂਗਾ, ਠੀਕ ਹੈ ਜੀ। ਜਿੱਦਾਂ ਦੀ ਅਸੀਂ ਪਾਰਟੀਕੂਲਰ ਜਿਹੜੀ ਲੁੱਕ ਚਾਹਾਂਗੇ ਉਹ ਨਹੀਂ ਮਿਲੂਗੀ। ਸੋ ਇਹ ਵਾਲੇ ਜਿਹੜੇ ਬ੍ਰਸ਼ਿਸ ਹੈਗੇ ਆ ਮਸਟ ਹੈਵ ਹੈਗੇ ਆ, ਤੁਹਾਡੇ ਕੋਲ ਇੰਨੇ ਬੜੇ ਜਿਹੜੇ ਬ੍ਰਸ਼ਿਸ ਹੈਗੇ ਆ ਹੋਣੇ ਹੀ ਚਾਹੀਦੇ, ਫਿਰ ਹੀ ਤੁਸੀਂ ਆਪਣਾ ਆਈ ਮੇਕਅਪ ਕਰ ਸਕਦੇ ਹੋ। ਉਸ ਤੋਂ ਬਾਅਦ ਬਹੁਤ ਜ਼ਿਆਦਾ ਬ੍ਰਸ਼ਿਸ ਹੈਗੇ, ਇੰਨੇ ਮੇਰੇ ਕੋਲ ਇੱਥੇ ਪਏ ਆ, ਇੰਨੇ ਮੇਰੇ ਕੋਲ ਉੱਧਰ ਸਾਈਡ 'ਤੇ ਪਏ ਹੋਏ ਆ, ਜਾਂ ਹੋਰ ਵੀ ਬੈਕਅਪ ਵਾਸਤੇ ਮੇਰੇ ਤੋਂ ਬਹੁਤ ਬ੍ਰਸ਼ਿਸ ਹੈਗੇ ਆ। ਬਟ ਜਿਹੜੇ ਚਾਹੀਦੇ ਹੁੰਦੇ ਆ ਬਸ ਇੰਨੇ ਕੁ ਬ੍ਰਸ਼ਿਸ ਹੈਗੇ ਆ, ਠੀਕ ਹੈ ਜੀ। ਤੇ ਆਹ ਵਾਲੀ ਜੇ ਤੁਸੀਂ ਚਾਹੋ ਤਾਂ ਤੁਸੀਂ ਆ ਵੀ ਯੂਜ਼ ਕਰ ਸਕਦੇ ਉਹਨਾਂ ਦੀ ਜਗ੍ਹਾ ਤੇ। ਜਿਹੜਾ ਇੱਕ ਹੈਗਾ ਆ ਫਾਊਂਡੇਸ਼ਨ ਅਪਲਾਈ ਕਰਨ ਦੇ ਲਈ ਤੇ ਦੂਸਰਾ ਪਾਊਡਰ ਅਪਲਾਈ ਕਰਨ ਦੇ ਲਈ, ਤੁਸੀਂ ਆਹ ਵਾਲੇ ਟੂਲਸ ਵੀ ਯੂਜ਼ ਕਰ ਸਕਦੇ ਆ। ਦੈਟਸ ਇਟ। ਤੇ ਆਹ ਸੀਗੀ ਵੀਡੀਓ, ਛੋਟੂ ਜਿਹੀ ਵੀਡੀਓ ਸੀਗੀ
ਉਮੀਦ ਕਰਦੀ ਹਾਂ ਕਿ ਤੁਹਾਨੂੰ ਪਸੰਦ ਆਈ ਹੋਗੀ, ਤਾਂ ਤੁਹਾਨੂੰ ਜਿਹੜਾ ਹੈਗਾ ਆ ਪਤਾ ਲੱਗਿਆ ਹੋਊਗਾ ਕਿ ਕਿਹੜਾ ਬ੍ਰਸ਼ ਅਸੀਂ ਕਿੱਦਾਂ ਯੂਜ਼ ਕਰਦੇ। ਜਦੋਂ ਤੁਹਾਡੇ ਕੋਲ ਇਹ ਵਾਰ ਬ੍ਰਸ਼ ਹੋਣਗੇ, ਹੁਣ ਜਦੋਂ ਅਸੀਂ ਨੈਕਸਟ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਮੇਕਅਪ, ਜਿਸ ਤਰ੍ਹਾਂ ਕਹਿ ਲਓ ਆਈ ਮੇਕਅਪ ਬਾਰੇ ਜਾਂ ਕਿਸੇ ਹੋਰ ਮੇਕਅਪ ਬਾਰੇ, ਤੇ ਤੁਹਾਨੂੰ ਪਤਾ ਲੱਗੂਗਾ ਕਿ ਇਹ ਵਾਲਾ ਬ੍ਰਸ਼ ਜਿਹੜਾ ਹੈਗਾ ਆ ਤੁਹਾਨੂੰ ਚਾਹੀਦਾ ਆ ਜਾਂ ਕਿੱਦਾਂ ਤੁਸੀਂ ਇਹਨੂੰ ਯੂਜ਼ ਕਰਨਾ ਹੈ। ਸੋ ਦੈਟਸ ਇਟ। ਇਹਦੇ ਨਾਲ ਜਿਹੜੀ ਵੀਡੀਓ ਹੈਗੀ ਕੰਪਲੀਟ ਹੁੰਦੀ ਹੈ। ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਗੀ, ਹੈਲਪਫੁਲ ਹੋਗੀ ਤੁਹਾਡੇ ਲਈ, ਤੇ ਬਹੁਤ ਜਲਦੀ ਇਸ ਸੀਰੀਜ਼ ਦੇ ਵਿੱਚ ਮੈਂ ਨਿਊ ਵੀਡੀਓ ਲੈ ਕੇ ਆਉਂਗੀ, ਤੇ ਉਹਦੇ ਲਈ ਤੁਸੀਂ ਵੇਟ ਕਰਿਓ, ਸਟੇ ਟਿਊਨ ਰਹੋ। ਤੇ ਅਜੇ ਤੱਕ ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਕਰ ਦੋ, ਹੁਣ ਪਲੀਜ਼ ਕਰ ਦੋ। ਓਕੇ, ਕਰਤਾ ਨਾ? ਠੀਕ ਆ ਨਾ? ਪੱਕਾ ਨਾ? ਨਹੀਂ ਤਾਂ ਮੈਂ ਗੁੱਸੇ ਹੋ ਜਾਣਾ, ਨਹੀਂ ਤਾਂ ਫਿਰ ਮੈਂ ਵੀਡੀਓ ਬਣਾਉਣੀ ਛੱਡ ਦੇਣੀ। ਬਸ ਮੈਂ ਸੋਚ ਲਿਆ। ਮਜ਼ਾਕ ਕਰਦੀ ਹਾਂ, ਵੀਡੀਓ ਤਾਂ ਮੈਂ ਬਣਾਉਂਦੇ ਹੀ ਰਹਿਣਾ ਆ, ਚਾਹੇ ਤੁਸੀਂ ਮੈਨੂੰ ਸਬਸਕ੍ਰਾਈਬ ਕਰੋ ਚਾਹੇ ਨਾ ਕਰੋ, ਕਿਉਂਕਿ ਜਿਹੜੇ ਮੇਰੇ ਸਬਸਕ੍ਰਾਈਬਰ ਹੈਗੇ ਆ ਉਹਨਾਂ ਲਈ ਮੈਂ ਵੀਡੀਓ ਲੈ ਕੇ ਆਉਂਦੀ ਹੀ ਰਹਿਣਾ ਆ। ਸੋ ਬਾਕੀ ਤੁਹਾਡੀ ਇੱਛਾ ਹੈ, ਤੁਸੀਂ ਕਰਨਾ ਚਾਹੁੰਦੇ, ਮੈਨੂੰ ਸਪੋਰਟ ਕਰਨਾ ਚਾਹੁੰਦੇ ਆ, ਤਾਂ ਥੈਂਕ ਯੂ ਸੋ ਮਚ ਤੁਹਾਡਾ ਸਭ ਤੋਂ ਪਹਿਲਾਂ। ਤੇ ਜੇ ਨਹੀਂ ਸਪੋਰਟ ਕਰਨਾ ਚਾਹੁੰਦੇ ਤਾਂ ਫਿਰ ਵੀ ਥੈਂਕ ਯੂ ਤੁਹਾਡਾ, ਤੁਸੀਂ ਮੇਰੀਆਂ ਵੀਡੀਓਜ਼ ਨੂੰ ਦੇਖ ਰਹੇ ਆ। ਤੇ ਸੋ ਦੈਟਸ ਇਟ। ਤੇ ਇਹਦੇ ਨਾਲ ਜਿਹੜੀ ਵੀਡੀਓ ਹੈਗੀ ਆ ਖਤਮ ਕਰਦੇ ਆ, ਤਾਂ ਮੈਂ ਮਿਲਦੀ ਹਾਂ ਮੇਰੀ ਨੈਕਸਟ ਵੀਡੀਓ ਦੇ ਵਿੱਚ। ਟਿਲ ਦੈਨ ਟੇਕ ਕੇਅਰ, ਬਾਏ।